ਇਹ ਕੈਂਪ ਜ਼ਿਲ੍ਹਾ ਲੁਧਿਆਣਾ ਪਿੰਡ ਡੱਲਾ ਵਿੱਚ ਲੱਗਿਆ ਹੋਇਆ ਹੈ। ਜੇਕਰ ਤੁਸੀਂ ਵੀ ਇਹ ਕੈਂਪ ਆਪਣੇ ਪਿੰਡਾਂ ਵਿੱਚ ਲਗਵਾਉਣਾ ਚਾਹੁੰਦੇ ਆ ਤਾਂ ਇਹਨਾਂ ਨੰਬਰਾਂ 'ਤੇ ਜ਼ਰੂਰ ਸੰਪਰਕ ਕਰੋ ਤਾਂ ਕਿ ਕਿਸੇ ਗਰੀਬ ਦਾ ਭਲਾ ਹੋ ਸਕੇ। ਇਹ ਕੈਂਪ ਪਿੰਡਾਂ ਦੇ ਵਿੱਚ ਲੱਗ ਰਹੇ ਨੇ, ਜ਼ਿਲ੍ਹਾ ਲੁਧਿਆਣਾ ਵਿੱਚ, ਜ਼ਿਲ੍ਹਾ ਮੋਗਾ ਵਿੱਚ ਖਾਸ ਕਰਕੇ ਲੱਗ ਰਹੇ ਨੇ। ਜੇਕਰ ਤੁਸੀਂ ਵੀ ਆਪਣੇ ਪਿੰਡ ਇਹ ਕੈਂਪ ਲਗਵਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਇਹਨਾਂ ਨੰਬਰਾਂ 'ਤੇ ਸੰਪਰਕ ਕਰਿਓ। ਧੰਨਵਾਦ ਜੀ। ਇਹਨਾਂ ਮਰੀਜ਼ਾਂ ਨੂੰ ਸਲਿੱਪ ਡਿਸਕ ਦੀ ਪ੍ਰੋਬਲਮ ਸੀ। 2-2 ਇੰਚ ਦਾ 1.5 ਇੰਚ ਦਾ ਫਰਕ ਕੱਢਿਆ ਏ। ਤੁਹਾਡੇ ਸਾਹਮਣੇ ਵਿਦ ਪ੍ਰੂਫ ਦਿਖਾ ਰਹੇ ਹਾਂ। ਤੁਸੀਂ ਮਰੀਜ਼ ਨੂੰ ਖੁਦ ਵੀ ਫੋਨ ਲਾ ਕੇ ਪੁੱਛ ਸਕਦੇ ਆ। ਜਿਹੜੇ ਮਰੀਜ਼ ਦਾ ਨੰਬਰ ਤੁਹਾਨੂੰ ਵੀ ਇਸ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਏ, ਤੁਸੀਂ ਖੁਦ ਵੀ ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਮਰੀਜ਼ ਨੂੰ ਪੁੱਛ ਸਕਦੇ ਆ ਵੀ ਤੁਹਾਨੂੰ ਫਰਕ ਪਿਆ ਜਾਂ ਨਹੀਂ ਪਿਆ। ਵਿਦ ਪ੍ਰੂਫ ਤੁਹਾਨੂੰ ਦਿਖਾ ਰਹੇ ਹਾਂ। ਉਹਨਾਂ ਦੇ ਪੈਰ ਦਾ 1.5 ਇੰਚੀ ਦਾ ਫਰਕ ਸੀਗਾ ਅਤੇ ਉਹ ਅਸੀਂ ਬਰਾਬਰ ਕਰਕੇ ਉਹਨਾਂ ਨੂੰ ਠੀਕ ਕੀਤਾ ਏ। ਅਤੇ ਬਾਕੀ ਤੁਸੀਂ ਵੀ ਕਿਸੇ ਵੀ ਕਿਸਮ ਦੀ ਪ੍ਰੋਬਲਮ ਆ ਢੂਈ ਦੇ ਵਿੱਚ ਜਾਂ ਡਿਸਕ ਦੀ ਪ੍ਰੋਬਲਮ ਆ ਜਾਂ ਫਿਰ ਤੁਹਾਡਾ ਚੂਲਾ ਤਾਂ ਚੜਿਆ ਏ ਜਾਂ ਇੱਕ ਥੱਲੇ ਆ, ਪੈਰ ਵੱਡਾ ਛੋਟਾ ਏ, ਤੁਹਾਨੂੰ ਵਿਦ ਪ੍ਰੂਫ ਅਸੀਂ ਦਿਖਾ ਰਹੇ ਹਾਂ। ਸਾਰੇ ਪੇਸ਼ੈਂਟ ਜਿਹੜੇ ਠੀਕ ਕੀਤੇ ਆ। ਤੁਸੀਂ ਵੀ ਆਪਣੀ ਪ੍ਰੋਬਲਮ ਸੋਲਵ ਕਰਵਾਉਣਾ ਚਾਹੁੰਦੇ ਆ ਤਾਂ ਜ਼ਰੂਰ ਇਹਨਾਂ ਨੰਬਰਾਂ 'ਤੇ ਸੰਪਰਕ ਕਰਿਓ ਅਤੇ ਆਪਣੀ ਪ੍ਰੋਬਲਮ ਨੂੰ ਸੋਲਵ ਕਰਵਾਇਓ। ਵਿਦ ਪ੍ਰੂਫ ਤੁਹਾਨੂੰ ਦਿਖਾ ਰਹੇ ਹਾਂ। ਧੰਨਵਾਦ ਜੀ।